नमस्कार दोस्तों, मेरे इस YouTube चैनल विच तुहाडा सब दा स्वागत है। आपां शुरू करन जा रहे हैं अज मॉक टेस्ट सीरीज़ दा पार्ट टू, जिस दे विच आपां कुछ महत्वपूर्ण क्वेश्चन करांगे जो आने वाले पंजाब दे अपकमिंग एग्जाम ने, जिहड़े पंजाब कारपोरेट बैंक, पटवारी जां पंजाब पुलिस दे जिन्हें भी एग्जाम होने ने, सब दे लई बहुत ज़्यादा महत्वपूर्ण होएगी। इस वीडियो नूं पॉज करके तुसीं अपने नाल क्वेश्चन दी रिविजन कर सकते हो, अगर तुसीं क्वेश्चन पहलां तो रीड कीते ने। वीडियो शुरू करन तो पहला, अगर तुसी हले तक मेरे चैनल नू सब्सक्राइब नहीं कराया है तो चैनल नू जाके सब्सक्राइब जरूर कर लो। तो क्वेश्चन शुरू करते हैं। फर्स्ट क्वेश्चन है, पहला क्वेश्चन है, द माउंटेन पास लोकेटेड इन हिमाचल प्रदेश इज, हिमाचल प्रदेश दे विच केड़ा माउंटेन पास लोकेटेड है। इसका आंसर तुसी मैनू कमेंट बॉक्स दे विच जाके भी दे सकते हो। इसका राइट आंसर है शिपकिला, राइट आंसर है ऑप्शन डी शिपकिला। हिमाचल प्रदेश दे विच माउंटेन पास है वो है शिपकिला। जो जिला जो पास है वो है लद्दाख दे विच कश्मीर दे विच, जो नथुला पास है वह सिक्किम दे विच है, ते जो लास्ट जलेपा पास है वह भी सिक्किम दे विच स्थित है। अगला क्वेश्चन, विच अमंग द फॉलोइंग सोशल रिफॉर्मर्स बर्थ एनिवर्सरी विल नाउ बी ऑब्जर्व एज जस्टिस, सोशल जस्टिस डे। इंडिया दे विच किस व्यक्ति दे जन्म दिवस नूं सोशल जस्टिस डे दे तौर दे उत्ते सैलीब्रेट कीता जांदा है? इसका सही जवाब है ऑप्शन ए डॉक्टर बी आर अंबेडकर, डॉक्टर भीम राव अंबेडकर। डॉक्टर भीम राव अंबेडकर दी जन्म दिवस नूं सोशल जस्टिस डे दे तौर दे उत्ते सैलीब्रेट कीता जांदा है। उन्हों का जन्म 14 अप्रैल 1891 में होया सी, 14 अप्रैल 1891 में, ते 14 अप्रैल उन्होंने जन्म दिवस वाले दिन ही सोशल जस्टिस डे है जड़ा वह सैलीब्रेट होंगे। भीम राव अंबेडकर भारत के पहले लॉ मिनिस्टर सी, इन्हों भारत रत्न अवार्ड के नाल भी सन्मानित किया गया सी, जो कि इन्हों की मौत तो बाद 1990 भारत रत्न अवार्ड भी दिता गया सी। अगला क्वेश्चन देखते हैं, इनवायरमेंटल प्रोटेक्शन एक्ट केम इन टू फोर्स, इनवायरमेंटल प्रोटेक्शन एक्ट नूं कदों फोर्स दे विच लिआंदा गया, कदों लागू किया गया? तो इसका सही जवाब है ऑप्शन ए 1986, 1986 दे विच। अगला क्वेश्चन, महात्मा गांधी बिगेन हिज डांडी मार्च इन, महात्मा गांधी ने अपना डांडी मार्च कदों शुरू किया सी? तो इसका सही जवाब है ऑप्शन सी मार्च 1930। महात्मा गांधी ने अपना डांडी मार्च, जिसनों सॉल्ट मार्च या नमक सत्याग्रह भी कहा जाता है, यह 12 मार्च 1930 नूं शुरू किया सी। तो यह कित्थे शुरू किया गया सी? डांडी मार्च साबरमती आश्रम दे विच शुरू किया गया सी, साबरमती आश्रम तो जो कि गुजरात दे विच स्थित है। तो इसका राइट आंसर है ऑप्शन सी मार्च 1930। अगला क्वेश्चन देखते हैं, हीराकुंड डैम किस नदी के उपर स्थित है, हीराकुंड डैम किस नदी के उपर स्थित है? इसका राइट आंसर है ऑप्शन बी महानदी। हीराकुंड डैम महानदी के उपर स्थित है, जो कि उड़ीसा के विचकार बहती है। हीराकुंड डैम उड़ीसा के विचकार है, हीराकुंड डैम जो कि महानदी के उपर स्थित है। अगला क्वेश्चन, आर्टिकल 370 संविधान का जिहड़ा आर्टिकल 370 है वह किस स्टेट के नाल रिलेटड है, किस स्टेट के नाल रिलेट करता है? इसका राइट आंसर है ऑप्शन बी जम्मू एंड कश्मीर। संविधान का जो आर्टिकल 370 है वह जम्मू एंड कश्मीर के नाल रिलेटड है। जम्मू एंड कश्मीर जो कि भारत की एक स्टेट सी, जिसनों 1954 दे विच स्टेट घोषित किया गया सी, आते 2 अक्टूबर 2019 तक यह भारत की स्टेट वजो सी। तो आर्टिकल 370 है जम्मू एंड कश्मीर के नाल रिलेटड है। तो प्रेजेंट टाइम दे विच अगर आप गल करिए भारत के टोटल नंबर ऑफ स्टेट्स कितनी ने, तो भारत के टोटल नंबर ऑफ स्टेट्स ने 28,
ਅਕਤੂਬਰ 2019 ਦੇ ਵਿੱਚ ਜੰਮੂ ਐਂਡ ਕਸ਼ਮੀਰ ਨੂੰ ਸਟੇਟ ਤੋਂ, ਜੋ ਕਿ ਭਾਰਤ ਦੀ ਪਹਿਲਾਂ ਇੱਕ ਸਟੇਟ ਸੀ, ਉਸ ਨੂੰ ਚੇਂਜ ਕਰ ਦਿੱਤਾ ਗਿਆ ਹੈ, ਉਹ ਕਿ ਹੁਣ ਇੱਕ ਯੂਨੀਅਨ ਟੈਰੀਟਰੀ ਦੇ ਤੌਰ ਦੇ ਉੱਤੇ ਹੈ। ਤਾਂ ਭਾਰਤ ਦੇ ਵਿੱਚ ਪ੍ਰੈਜ਼ੈਂਟ ਟਾਈਮ ਦੇ ਉੱਪਰ ਟੋਟਲ ਸਟੇਟਸ 28 ਨੇ ਅਤੇ ਯੂਨੀਅਨ ਟੈਰੀਟਰੀਜ਼ ਨੇ ਉਹ 9 ਨੇ। ਲੱਦਾਖ ਅਤੇ ਜੰਮੂ ਐਂਡ ਕਸ਼ਮੀਰ ਨੂੰ ਯੂਨੀਅਨ ਟੈਰੀਟਰੀ ਬਣਾਇਆ ਗਿਆ। ਅਗਲੇ ਕੁਐਸਚਨ ਦੇ ਚਲਦੇ ਹਾਂ। ਕਿਹੜਾ ਵਿਟਾਮਿਨ ਬਲੱਡ ਨੂੰ ਜੰਮਣ ਦੇ ਵਿੱਚ ਹੈਲਪਫੁਲ ਹੁੰਦਾ ਹੈ? ਵਿਚ ਵਿਟਾਮਿਨ ਹੈਲਪਸ ਇਨ ਕਲੋਟਿੰਗ ਆਫ ਬਲੱਡਸ? ਇਸ ਦਾ ਸਹੀ ਜਵਾਬ ਹੈ ਆਪਸ਼ਨ ਏ, ਵਿਟਾਮਿਨ ਕੇ। ਵਿਟਾਮਿਨ ਕੇ ਹੈ ਹੈਲਪਫੁਲ ਹੁੰਦਾ ਹੈ ਬਲੱਡ ਨੂੰ ਜੰਮਣ ਦੇ ਵਿੱਚ, ਕਲੋਟਿੰਗ ਦੇ ਵਿੱਚ। ਅਗਲਾ ਕੁਐਸਚਨ, ਵੇਅਰ ਵਾਜ਼ ਦਾ ਇੰਡੀਅਨ ਫਸਟ ਆਇਲ ਰਿਫਾਈਨਰੀ ਸਟਾਰਟਡ? ਭਾਰਤ ਦੇ ਵਿੱਚ ਪਹਿਲੀ ਆਇਲ ਰਿਫਾਈਨਰੀ ਕਦੋਂ ਸਟਾਰਟ ਹੋਈ ਸੀ ਅਤੇ ਕਿੱਥੇ ਸਟਾਰਟ ਹੋਈ ਸੀ? ਇਸ ਦਾ ਸਹੀ ਜਵਾਬ ਹੈ ਆਪਸ਼ਨ ਏ, ਭਾਰਤ ਦੇ ਵਿੱਚ ਪਹਿਲੀ ਆਇਲ ਰਿਫਾਈਨਰੀ ਆਸਾਮ ਦੇ ਦਿਗਬੋਈ, ਆਸਾਮ ਦੇ ਦਿਗਬੋਈ ਦੇ ਵਿੱਚ ਸਟਾਰਟ ਹੋਈ ਸੀ। ਦਿਗਬੋਈ। ਆਸਾਮ ਦੇ ਦਿਗਬੋਈ ਦੇ ਵਿੱਚ ਸਟਾਰਟ ਹੋਈ ਸੀ। ਆਸਾਮ ਦੀ ਜੋ ਕੈਪੀਟਲ ਹੈ ਉਹ ਹੈ ਦਿਸਪੁਰ। ਆਸਾਮ ਦੀ ਕੈਪੀਟਲ ਹੈ ਉਹ ਹੈ ਦਿਸਪੁਰ। ਅਗਲੇ ਕੁਐਸਚਨ ਦੇ ਚਲਦੇ ਹਾਂ। ਹੂ ਵਾਜ਼ ਦਾ ਫਸਟ ਵੂਮੈਨ ਟੂ ਗੋ ਇਨ ਸਪੇਸ? ਪਹਿਲੀ ਔਰਤ ਦਾ ਨਾਮ ਦੱਸੋ ਜੋ ਸਪੇਸ ਦੇ ਵਿੱਚ ਗਈ ਸੀ। ਇਸ ਦਾ ਰਾਈਟ ਆਂਸਰ ਹੈ ਆਪਸ਼ਨ ਏ, ਵੈਲੈਂਟੀਨਾ ਤ੍ਰੈਸਕੋਵਾ। ਵੈਲੈਂਟੀਨਾ ਤ੍ਰੈਸਕੋਵਾ ਸਭ ਤੋਂ ਪਹਿਲਾਂ ਸਪੇਸ ਦੇ ਵਿੱਚ ਗਈ ਸੀ ਔਰ ਇਹ ਰਸ਼ੀਆ ਦੇ ਨਾਲ ਰਿਲੇਟਡ ਨੇ, ਰਸ਼ੀਆ ਤੋਂ ਨੇ। ਭਾਰਤ ਦੇ ਵਿੱਚੋਂ ਕਿਹੜੀ ਮਹਿਲਾ ਸੀਗੀ ਜੋ ਸਭ ਤੋਂ ਪਹਿਲਾਂ ਸਪੇਸ ਦੇ ਵਿੱਚ ਗਈ ਸੀ? ਇਸ ਕੁਐਸਚਨ ਦਾ ਆਂਸਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੇਣਾ। ਭਾਰਤ ਦੇ ਵਿੱਚ ਪਹਿਲੀ ਕਿਹੜੀ ਮਹਿਲਾ ਸੀ ਜੋ ਸਪੇਸ ਦੇ ਵਿੱਚ ਗਈ ਸੀ? ਅਗਲਾ ਕੁਐਸਚਨ, ਹੂ ਵਾਜ਼ ਦਾ ਅਦਰ ਕਾਂਗਰਸ ਲੀਡਰ ਹੂ ਜੁਆਇਨਡ ਵਿਦ ਮੋਤੀ ਲਾਲ ਨਹਿਰੂ ਟੂ ਸਟਾਰਟ ਦਾ ਸਵਰਾਜ ਪਾਰਟੀ ਇਨ 1923? ਉਸ ਦੂਸਰੇ ਕਾਂਗਰਸ ਲੀਡਰ ਦਾ ਨਾਮ ਦੱਸੋ ਜੋ ਮੋਤੀ ਲਾਲ ਨਹਿਰੂ ਦੇ ਨਾਲ, ਜਿਸਨੇ ਸਵਰਾਜ ਪਾਰਟੀ ਦੀ ਸ਼ੁਰੂਆਤ ਕੀਤੀ ਸੀ 1923 ਦੇ ਵਿੱਚ, 1923 ਦੇ ਵਿੱਚ। ਤਾਂ ਇਸਦਾ ਸਹੀ ਆਂਸਰ ਹੈ ਆਪਸ਼ਨ ਸੀ, ਚਿਤਰੰਜਨ ਦਾਸ। ਮੋਤੀ ਲਾਲ ਨਹਿਰੂ ਦੇ ਨਾਲ 1923 ਦੇ ਵਿੱਚ ਚਿਤਰੰਜਨ ਦਾਸ ਨੇ ਸਵਰਾਜ ਪਾਰਟੀ ਦੀ ਸ਼ੁਰੂਆਤ ਕੀਤੀ ਸੀ। ਅਗਲੇ ਕੁਐਸਚਨ ਤੇ ਚੱਲਦੇ ਹਾਂ। ਹੂ ਵਾਜ਼ ਦਾ ਵਾਇਸ ਰਾਏ ਐਟ ਦਾ ਟਾਈਮ ਆਫ ਕੁਇਟ ਇੰਡੀਆ ਮੂਵਮੈਂਟ? ਕੁਇਟ ਇੰਡੀਆ ਮੂਵਮੈਂਟ ਦੇ ਸਮੇਂ ਭਾਰਤ ਦਾ ਵਾਇਸ ਰਾਏ ਕੌਣ ਸੀ? ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ, ਲਾਰਡ ਮਾਊਂਟਬੈਟਨ। ਕੁਇਟ ਇੰਡੀਆ ਮੂਵਮੈਂਟ ਸੀ ਉਹ 1942 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਨੂੰ ਮਹਾਤਮਾ ਗਾਂਧੀ ਦੁਆਰਾ ਸ਼ੁਰੂ ਕੀਤਾ ਗਿਆ ਸੀ ਅਤੇ ਉਸ ਸਮੇਂ ਜੋ ਭਾਰਤ ਦੇ ਜੋ ਵਾਇਸ ਰਾਏ ਸੀ ਉਹ ਸੀਗੇ ਲਾਰਡ ਮਾਊਂਟਬੈਟਨ। ਔਰ ਇਸ ਸੱਤਿਆਗ੍ਰਹਿ ਦੇ ਸਮੇਂ ਸਿਰਫ ਇੱਕ ਵਿਅਕਤੀ ਸ਼ਹੀਦ ਹੋਇਆ ਸੀ ਜਿਸ ਦਾ ਨਾਮ ਸੀ ਕੁਸ਼ਾਲ ਕੌਨਵਰ। ਕੁਸ਼ਾਲ ਕੌਨਵਰ ਇਸ ਸੱਤਿਆਗ੍ਰਹਿ ਦੇ ਕੁਇਟ ਇੰਡੀਆ ਮੂਵਮੈਂਟ ਸੀਗਾ ਜਿਹੜਾ ਭਾਰਤ ਛੱਡੋ ਅੰਦੋਲਨ ਸੀ, ਇਸ ਦੇ ਸਮੇਂ ਸਿਰਫ ਇਕੱਲਾ ਵਿਅਕਤੀ ਸੀਗਾ ਕੁਸ਼ਾਲ ਕੌਨਵਰ ਜੋ ਸ਼ਹੀਦ ਹੋਇਆ ਸੀ। ਅਗਲਾ ਕੁਐਸਚਨ, ਡਿਸਕ੍ਰਿਮੀਨੇਸ਼ਨ ਔਨ ਦਾ ਗਰਾਊਂਡ ਆਫ ਰਿਲੀਜਨ ਇਜ਼ ਪ੍ਰੋਹਿਬਿਟਿਡ ਬਾਏ ਇੰਡੀਅਨ ਕੌਨਸਟੀਟਿਊਸ਼ਨ ਅੰਡਰ? ਜੋ ਜਾਤ ਪਾਤ ਹੈ ਉਸ ਨੂੰ ਖਤਮ ਕਰਨ ਦੇ ਲਈ, ਉਸ ਦੇ ਖਿਲਾਫ ਜੋ ਭੇਦਭਾਵ ਕੀਤੇ ਜਾਂਦੇ ਨੇ ਉਸ ਨੂੰ ਹਟਾਉਣ ਦੇ ਲਈ ਜੋ ਇੰਡੀਅਨ ਕੌਨਸਟੀਟਿਊਸ਼ਨ ਦਾ ਆਰਟੀਕਲ ਹੈ ਉਹ ਕਿਸ ਦੇ ਵਿੱਚ ਰਾਈਟ ਕੀਤਾ ਗਿਆ? ਤਾਂ ਇਸਦਾ ਸਹੀ ਜਵਾਬ ਹੈ ਆਪਸ਼ਨ ਸੀ, ਆਰਟੀਕਲ 15। ਡਿਸਕ੍ਰਿਮੀਨੇਸ਼ਨ ਔਨ ਦਾ ਗਰਾਊਂਡ ਆਫ ਰਿਲੀਜਨ ਇਜ਼ ਪ੍ਰੋਹਿਬਿਟਿਡ ਬਾਈ ਇੰਡੀਅਨ ਕੌਨਸਟੀਟਿਊਸ਼ਨ, ਆਰਟੀਕਲ 15। ਆਰਟੀਕਲ 15 ਦੇ ਅੰਦਰ ਭੇਦਭਾਵ ਦੇ ਖਿਲਾਫ ਜੋ ਰੂਲਸ ਨੇ ਉਹ ਲਿਖੇ ਗਏ ਨੇ। ਅਗਲਾ ਕੁਐਸਚਨ, ਵਿਚ ਅਮੈਂਡਮੈਂਟ ਆਫ ਦਾ ਕੌਨਸਟੀਟਿਊਸ਼ਨ ਆਫ ਇੰਡੀਅਨ ਲਿਮਿਟਿਡ ਦਾ ਨੰਬਰ ਆਫ ਮਿਨਿਸਟਰਸ?
ਸੰਵਿਧਾਨ ਦੇ 21 ਅਮੈਂਡਮੈਂਟ ਦੇ ਤਹਿਤ ਜੋ ਭਾਰਤ ਦੇ ਮਿਨਿਸਟਰਸ ਹੁੰਦੇ ਨੇ, ਕਾਉਂਸਲ ਦੇ ਜੋ ਮਿਨਿਸਟਰਸ ਹੁੰਦੇ ਨੇ, ਉਹਨਾਂ ਦੀ ਗਿਣਤੀ ਨੂੰ ਲਿਮਿਟਿਡ ਕੀਤਾ ਗਿਆ ਸੀ। ਤਾਂ ਇਸਦਾ ਸਹੀ ਜਵਾਬ ਹੈ ਆਪਸ਼ਨ ਡੀ, 91st ਸੰਵਿਧਾਨ ਦੇ 91 ਅਮੈਂਡਮੈਂਟ ਦੇ ਤਹਿਤ ਜੋ ਮਿਨਿਸਟਰਸ ਦੀ ਕਾਉਂਸਲ ਹੁੰਦੀ ਹੈ ਉਸਦੀ ਗਿਣਤੀ ਸੀਗੀ, ਉਸਨੂੰ ਲਿਮਿਟਿਡ ਕੀਤਾ ਗਿਆ ਸੀ ਅਤੇ ਇਹ ਗਿਣਤੀ 15% ਹੁੰਦੀ ਹੈ, ਅਤੇ ਇਹ ਗਿਣਤੀ 15% ਹੁੰਦੀ ਹੈ ਜੋ ਕਿ ਲੋਕ ਸਭਾ ਦੇ ਟੋਟਲ ਮੈਂਬਰ ਦੀ ਗਿਣਤੀ ਦਾ 15% ਹੁੰਦੀ ਹੈ। ਅਗਲਾ ਕੁਐਸਚਨ, ਵਿਚ ਆਫ ਦਾ ਫੋਲੋਇੰਗ ਕਮੇਟੀ ਰਿਕਮੈਂਡਡ ਪੰਚਾਇਤੀ ਰਾਜ ਸਿਸਟਮ ਇਨ ਇੰਡੀਆ। ਭਾਰਤ ਦੇ ਵਿੱਚ ਪੰਚਾਇਤੀ ਰਾਜ ਸਿਸਟਮ ਨੂੰ ਕਿਸ ਕਮੇਟੀ ਦੁਆਰਾ ਰੈਕਮੈਂਡ ਕੀਤਾ ਗਿਆ ਸੀ? ਭਾਰਤ ਦੇ ਵਿੱਚ ਜੋ ਪੰਚਾਇਤੀ ਰਾਜ ਸਿਸਟਮ ਚੱਲ ਰਿਹਾ ਉਸਨੂੰ ਕਿਸ ਕਮੇਟੀ ਦੁਆਰਾ ਰੈਕਮੈਂਡ ਕੀਤਾ ਗਿਆ ਸੀ? ਤਾਂ ਇਸਦਾ ਸਹੀ ਆਂਸਰ ਹੈ ਆਪਸ਼ਨ ਬੀ, ਬਲਵੰਤ ਰਾਏ ਮਹਿਤਾ। ਬਲਵੰਤ ਰਾਏ ਮਹਿਤਾ ਕਮੇਟੀ ਦੁਆਰਾ ਪੰਚਾਇਤੀ ਰਾਜ ਸਿਸਟਮ ਸੀਗਾ ਭਾਰਤ ਦੇ ਵਿੱਚ ਰੈਕਮੈਂਡ ਕੀਤਾ ਗਿਆ ਸੀ। ਅਤੇ ਸਭ ਤੋਂ ਪਹਿਲਾਂ ਜੋ ਪੰਚਾਇਤੀ ਰਾਜ ਸਿਸਟਮ ਹੈ ਉਹ ਭਾਰਤ ਦੀ ਕਿਸ ਸਟੇਟ ਦੇ ਵਿੱਚ ਲਾਗੂ ਕੀਤਾ ਗਿਆ ਸੀ? ਅਤੇ ਉਹ ਸੀ ਰਾਜਸਥਾਨ। ਰਾਜਸਥਾਨ ਦੇ ਵਿੱਚ 1959 ਦੇ ਵਿੱਚ ਪੰਚਾਇਤੀ ਰਾਜ ਸਿਸਟਮ ਸੀ ਜਿਹੜਾ ਸਭ ਤੋਂ ਪਹਿਲਾਂ ਲਾਗੂ ਕੀਤਾ ਗਿਆ ਸੀ। ਅਗਲਾ ਕੁਐਸਚਨ, ਦਾ ਚੇਅਰਮੈਨ ਐਂਡ ਮੈਂਬਰ ਆਫ UPSC ਹੋਲਡ ਆਫਿਸ ਫੋਰ ਟਰਮ ਆਫ। ਜੋ UPSC ਦਾ ਚੇਅਰਮੈਨ ਹੁੰਦਾ ਹੈ ਅਤੇ ਉਸਦੇ ਮੈਂਬਰਸ ਹੁੰਦੇ ਨੇ, ਉਹਨਾਂ ਦਾ ਕਾਰਜਕਾਲ ਕਿੰਨੇ ਸਮੇਂ ਦਾ ਹੁੰਦਾ ਹੈ? ਇਸਦਾ ਸਹੀ ਜਵਾਬ ਹੈ 6 ਈਅਰ। ਜੋ UPSC ਦਾ ਚੇਅਰਮੈਨ ਹੁੰਦਾ ਹੈ ਜਾਂ ਉਸਦੇ ਮੈਂਬਰ ਹੁੰਦੇ ਨੇ, ਉਹਨਾਂ ਦਾ ਕਾਰਜਕਾਲ 6 ਸਾਲ ਦਾ ਹੁੰਦਾ ਹੈ। ਇਹਨਾਂ ਦਾ ਕਾਰਜਕਾਲ 6 ਸਾਲ ਦਾ ਹੁੰਦਾ ਹੈ ਜਾਂ ਜਦੋਂ ਤੱਕ ਇਹਨਾਂ ਦੀ ਉਮਰ 65 ਸਾਲ ਨਹੀਂ ਹੋ ਜਾਂਦੀ ਉਦੋਂ ਤੱਕ ਇਹਨਾਂ ਦਾ ਕਾਰਜਕਾਲ ਹੁੰਦਾ ਹੈ। ਔਰ ਜੋ UPSC ਦੇ ਵਿੱਚ ਕਮੇਟੀ ਹੁੰਦੀ ਹੈ, UPSC ਦੇ ਮੈਂਬਰ ਅਤੇ ਚੇਅਰਮੈਨ ਹੁੰਦੇ ਨੇ, ਇਹਨਾਂ ਦੀ ਮੈਕਸੀਮਮ ਗਿਣਤੀ ਹੈ ਜਿਹੜੀ 9 ਤੋਂ 11 ਹੋ ਸਕਦੀ ਹੈ। ਇਹਨਾਂ ਦੀ ਮੈਕਸੀਮਮ ਗਿਣਤੀ ਹੈ ਚੇਅਰਮੈਨ, ਸੈਕਟਰੀ ਅਤੇ ਮੈਂਬਰਾਂ ਦੀ ਟੋਟਲ ਗਿਣਤੀ 9 ਤੋਂ 11 ਤੱਕ ਹੋ ਸਕਦੀ ਹੈ। ਜੋ ਪ੍ਰੈਜੈਂਟ ਟਾਈਮ ਦੇ ਉੱਪਰ UPSC ਦੀ ਕਮੇਟੀ ਹੈ ਉਸਦੇ ਵਿੱਚ ਮੈਂਬਰਾਂ ਦੀ ਗਿਣਤੀ ਟੋਟਲ 9 ਹੈ। ਅਗਰ ਕੁਐਸਚਨ ਪੁੱਛਿਆ ਜਾਂਦਾ ਹੈ UPSC ਦੀ ਸਥਾਪਨਾ ਕਦੋਂ ਹੋਈ, ਕੁਝ ਪੇਪਰ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਜਾਂਦਾ ਹੈ UPSC ਦੀ ਸਥਾਪਨਾ ਕਦੋਂ ਹੋਈ, ਤਾਂ UPSC ਦੀ ਸਥਾਪਨਾ ਹੋਈ ਸੀ 1 ਅਕਤੂਬਰ 1926 ਦੇ ਵਿਚਕਾਰ, 1 ਅਕਤੂਬਰ 1926 ਨੂੰ UPSC ਦੀ ਸਥਾਪਨਾ ਹੋਈ ਸੀ। ਅਤੇ ਜੋ UPSC ਦੇ ਪਹਿਲੇ ਚੇਅਰਮੈਨ ਸੀ ਉਹ ਸੀਗੇ ਰੋਸ ਬਾਰਕਰ ਸੀਗੇ ਜੋ UPSC ਦੇ ਪਹਿਲੇ ਚੇਅਰਮੈਨ ਸੀ। ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਣਾ ਹੈ ਜੋ ਪ੍ਰੈਜੈਂਟ ਟਾਈਮ ਦੇ ਉੱਪਰ UPSC ਦੇ ਚੇਅਰਮੈਨ ਨੇ ਉਹਨਾਂ ਦਾ ਕੀ ਨਾਮ ਹੈ, ਪ੍ਰੈਜੈਂਟ ਟਾਈਮ ਦੇ ਉੱਪਰ UPSC ਦੇ ਜੋ ਚੇਅਰਮੈਨ ਨੇ ਉਹਨਾਂ ਦਾ ਕੀ ਨਾਮ ਹੈ। ਔਰ ਭਾਰਤ ਦੇ ਵਿੱਚ ਜੋ ਸਿਵਲ ਸਰਵਿਸ ਸਟਾਰਟ ਕੀਤੀਆਂ ਗਈਆਂ ਸੀ ਉਹਨਾਂ ਦਾ ਪਿਤਾਮਾ ਚਾਰਲਿਸ ਕੌਰਨਵਾਲਿਸ ਨੂੰ ਕਿਹਾ ਜਾਂਦਾ ਹੈ। ਭਾਰਤ ਦੇ ਵਿੱਚ ਜੋ UPSC ਹੈ, ਜੋ ਸਿਵਲ ਸੇਵਾਵਾਂ ਨੇ ਸਟਾਰਟ ਕੀਤੀਆਂ ਗਈਆਂ ਸੀ, ਇਸਦਾ ਜੋ ਫਾਦਰ ਹੈ ਉਹ ਕਿਹਾ ਜਾਂਦਾ ਹੈ ਚਾਰਲਿਸ ਕਾਰਨਵਾਲਿਸ ਨੂੰ। ਭਾਰਤ ਦੇ ਵਿੱਚ ਸਿਵਲ ਸੇਵਾਵਾਂ ਦਾ ਪਿਤਾਮਾ ਚਾਰਲਿਸ ਕਾਰਨਵਾਲਿਸ ਨੂੰ ਕਿਹਾ ਜਾਂਦਾ ਹੈ। ਤਾਂ ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਐਜੂਕੇਸ਼ਨਲ ਚੈਨਲਸ ਨੇ ਜੋ ਤੁਹਾਡੇ ਗਰੁੱਪਸ ਬਣੇ ਹੋਏ ਨੇ ਵਟਸਐਪ ਟੈਲੀਗ੍ਰਾਮ ਦੇ ਗਰੁੱਪ, ਉਹਦੇ ਵਿੱਚ ਜ਼ਰੂਰ ਸ਼ੇਅਰ ਕਰੋ। ਔਰ ਹੋਰ ਐਵੇਂ ਦੇ ਹੀ ਵਧੀਆ ਕੁਐਸਚਨਾਂ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ। ਨੈਕਸਟ ਵੀਡੀਓ ਹੈ 30 ਜੁਲਾਈ ਨੂੰ, ਮਤਲਬ ਕੱਲ੍ਹ ਨੂੰ ਸ਼ਾਮ ਨੂੰ 5 ਵਜੇ ਚੈਨਲ ਦੇ ਉੱਪਰ ਅਪਲੋਡ ਕੀਤੀ ਜਾਏਗੀ। ਥੈਂਕ ਯੂ।